اللهم بحق محمد انتقم لابنة محمد بحق محمد وآله المعصومين اپنے متبرک اور پاکیزہ لمحات دی قبولیت اپنی اور میری بخشش واسطے صلوات پڑھ چھوڑو اللہ او تمام مرحومین جنہاں دے لگدے ہیں ذکر وچ موجود ہیں یا آ رہے ہیں یا آن دے رس ہیں سارے دی بخشش واسطے صلوات پڑھ چھوڑو اللہ صلی علی محمد و آل محمد و عجل فرجو میرے معظم و مکرم قبلہ سید بھول شاہ صاحب رندے والدین مرحومین مغفورین اور انہوں نے چاچے برہوم دے بلندی درجات ایصال ثواب اور خوشنودی روح واسطے صلوات پڑھ چھوڑو اللہم صلی علی محمد و آل محمد و عجل فرجہم جی ریت سروے نے وہ سردار یقین آونا ہے اور جد تشریف گننا سن ابھرتی تو گن کے لہندی تک سارے دے سارے نظام کو بدل کے رکھ دے سن بہت ہی خوبصورت دور ہو سی ہوں حسین و جمیل تے سونے دور کو دیکھنے واسطے جینا جتنا دل سکھ دے اتنی صلوات پڑھو اللہ صلی علی محمد و آل محمد و عجل فرجہم یا غیاث المستغیثین و یا ملجا العاملین نشکو الیکا فقد نبینا و غیبۃ ولینا و قلۃ عددنا وكثرت عدونا وشدة الفتن بنا وتظاهر الزمان وتظاهر الزمان علينا صلى على محمد اللهم صل على محمد وعلى محمد وعجل والسلام على آله الذين أذهب الله عنهم الرجس وطهرهم تطهيرا اللهم صل على محمد وآل محمد وعجل فرجهم ولعنة الله على أعدائهم ورحمة الله على أحبابهم أجمعين أما بعد فقد قال النبي صلى الله عليه وآله وسلم الحسين مني وأنا من الحسين صلوات اللهم صل على محمد وآل محمد وعجل فرجهم كريم الله چاہر دا معصومین دے پاک ویڑے دا صدقہ اپنے گھراں حویلیاں کو چھوڑ کے امام مظلوم دے ذکر دی صفحے آزاد تمام پرسداراں نے امام مظلوم دا آیا قبول فرما جتنے قدم چل کے ہیں ہر قدم کو شرف قبولیت عطا فرما جڑے گھراں چو چل کے ہیں انہاں حویلیاں کو ذکر دیاں برکتاں دے نال مالا مال فرما جتنے حاجات گن کے ہیں صدقہ اس ذکر دا انہوں کو پورا فرما اخلاص کو ساری بخشش دا ذریعہ بنا اس ذکر دے وارث دا ظہور جلد فرما ساکون دی سچی ریت بنان دے وچ کامیاب فرما اس دے نائبین کو حفظ و امان نصیب فرما مرجعیت دی محافظت فرما علماء حق دے سائے کے مدعیم فرما مظلوم امام دا ذکر پڑھن والے نوکران حسین ذکر دی صفحِ عزا وچھاون والے اور وچھی ہوئی صفحِ عزا کو سہاون والے تمام عاشقان حسین کو صحت اور سلامتی عطا فرما بالخصوص سفید ریش بزرگان جتنے موجود ہیں انہاں دے بابرکت سائے اپنے بچہ دے کہے مدعیم فرما میرے مرشد حسین دے سونے بچنا دے جتنے سینگے آئے بدن انہاں دے حیاتی اندر آل فرما اس ذکر پاک کو جتنی ہم بی بیاں سن رہی ہیں انہوں نے کو وڈی سین دیا سچیاں کنیزہ بنا
ਜਿਨ੍ਹਾਂ ਦੇ ਜ਼ਿਕਰ ਨਾਲ ਇਤਨੀ ਮੁਹੱਬਤ ਨਸੀਬ ਫਰਮਾਈ ਆ, ਉਹਨਾਂ ਦੇ ਫਿਕਰ ਔਰ ਸੀਰਤ ਨੂੰ ਸਮਝਣ ਤੋਂ ਬਾਅਦ ਅਮਲ ਦੀ ਮੁਹੱਬਤ ਅਦਾ ਫਰਮਾ। ਸਾਡੇ ਬੜੇ ਇਹ ਚੰਦ ਕਲਿਮਾਤ ਸਾਦਾਤ ਮੋਮਿਨੀਨ ਮੋਮਿਨਾਤ ਦੇ, ਪਾਕੀਜ਼ਾ ਲਮਾਤ ਉਹਨਾਂ ਦੇ ਸਵਾਬ ਦਰਜਾਤ ਹਸਨਾਤ, ਕਿਬਲਾ ਸੀਰ ਫੁੱਲ ਸ਼ਾਹ ਸਾਹਿਬ ਉਹਨਾਂ ਦੇ ਮਰਹੂਮੀਨ ਦੇ ਨਾਮੇ ਆਮਾਲ ਦੇ ਵਿੱਚ ਦਰਜ ਫਰਮਾ, ਉਹਨਾਂ ਦੇ ਦਰਜਾਤ ਬੁਲੰਦ ਫਰਮਾ। ਮੇਰਾ ਅੱਲਾ ਜਿਨ੍ਹਾਂ ਦਾ ਜ਼ਿਕਰ ਹੋ ਰਹੇ ਉਹਨਾਂ ਦੀ ਸ਼ਿਫਾਤ ਨਸੀਬ ਫਰਮਾ, ਜ਼ਿਕਰ ਦੀਆਂ ਬਰਕਤਾਂ ਦੇ ਨਾਲ ਉਹਨਾਂ ਦੇ ਘਰਾਂ ਕੋਲ ਮਾਲਾਮਾਲ ਫਰਮਾ, ਉਹਨਾਂ ਦੇ ਮਾਲ ਔਰ ਰਿਜ਼ਕ ਦੀ ਬਰਕਤ ਇਨਾਇਤ ਫਰਮਾ, ਦੁਆਵਾਂ ਉਹਨਾਂ ਦੀਆਂ ਮੁਸਤਜਾਬ ਫਰਮਾ। ਮੇਰਾ ਅੱਲਾ ਤੇਰੇ ਖਜ਼ਾਨਾ 'ਚ ਕੋਈ ਕਮੀ ਕੋਈ ਨਹੀਂ, ਜਿਤਨੇ ਸੁਣਨ ਆਏ ਵਾ ਦਿਨ ਸਾਰਿਆਂ ਕੋਲ ਅਤਾ ਫਰਮਾ। ਮੇਰਾ ਅੱਲਾ ਜਿਨ੍ਹਾਂ ਦਾ ਜ਼ਿਕਰ ਹੋ ਰਿਹਾ ਮਰਨ ਤੋਂ ਪਹਿਲੇ ਉਹਨਾਂ ਦੀ ਜ਼ਵਾਰੀ ਨਸੀਬ ਫਰਮਾ, ਤੋਬਾ ਦੀ ਤੋਫੀਕ ਨਸੀਬ ਫਰਮਾ। ਜਿਹਨਾਂ ਸਾਹ ਮੁੱਕਦੇ ਪਏ ਹੋਵੇ, ਜਿਨ੍ਹਾਂ ਦਾ ਜ਼ਿਕਰ ਹੁੰਦਾ ਪਏ, ਉਹਨਾਂ ਦੀ ਨੁਸਰਤ ਨਸੀਬ ਫਰਮਾ। ਕਿਆਮਤ ਵਾਲੇ ਦਿਹਾੜੇ ਮੇਰਾ ਅੱਲਾ ਹਿਸਾਬ ਦੇ ਮੁਸ਼ਕਿਲ ਲਮਹਾਤ ਦੇ ਵਿੱਚ ਸੈਦਾਂ ਦੀ ਡਾਡੀ ਦੀ ਸ਼ਫਾਅਤ ਨਸੀਬ ਫਰਮਾ। ਅਮੀਨ ਜਾਇਆਂ ਕਿ ਕਬੂਲੀਅਤ ਵਾਸਤੇ ਉਹ ਸਲਵਾਤ ਪੜ ਛੋੜੇ। ਅੱਲਾਹੁਮਾ ਸੱਲਿ ਅਲਾ ਮੁਹੰਮਦ ਵਾ ਆਲ ਮੁਹੰਮਦ ਵਾ ਅਜਲ ਫਰਜਹੁਮ। ਇਹ ਤੋਂ ਸਾਡਾ ਅਕੀਦਾ ਹੈ ਜੋ ਹੁਸੈਨ ਮੋਹਸਿਨ ਇਸਲਾਮ ਹੈ, ਦੀਨ ਜੋ ਬਚਾ ਗਏ, ਇਸਲਾਮ ਜੋ ਬਚਾ ਗਏ, ਇਸਲਾਮ ਦੇ ਵਿੱਚ ਜਿਤਨੇ ਅਮਾਲ ਥੀਂਦੇ ਪੈਣ ਉਹ ਸਦਕਾ ਹੁਸੈਨ ਦਾ ਹੈ। ਕੋਈ ਹੁਸੈਨ ਕੋ ਮੰਨੇ ਤੇ ਭਾਵੇਂ ਨਾ ਮੰਨੇ, ਮਸਜਿਦ ਯਾਦ ਹੀ ਹੈ ਜੋ ਮੈਂ ਹੁਸੈਨ ਦੇ ਸਦਕੇ ਹਾਂ, ਅਤੇ ਕੁਰਾਨ ਯਾਦ ਹੈ ਮੈਂ ਹੁਸੈਨ ਦੇ ਸਦਕੇ। ਤਮਾਮ ਤਰ ਇਬਾਦਤ ਦੇ ਵਿੱਚੋਂ ਅਫਜ਼ਲ ਇਬਾਦਤ ਦਾ ਨਾਂ ਹੈ ਮਜਲਿਸ ਹੁਸੈਨ, ਜ਼ਿਕਰ ਹੁਸੈਨ। ਬਖਸ਼ਿਸ਼ ਦਾ ਸਭ ਤੋਂ ਵੱਡਾ ਜ਼ਰੀਆ ਹੈ ਦਰਵਾਜ਼ਾ ਹੁਸੈਨ। ਇਹ ਤੋਂ ਸਾਡਾ ਅਕੀਦਾ ਹੈ। ਯਕੀਨਨ ਜਿਹੜੀ ਇਬਾਦਤ ਇਤਨੀ ਵੱਡੀ ਸਾਰੀ ਹੈ, ਉਸਦੇ ਸ਼ਰਾਇਤ ਹੀ ਵੱਡੇ ਹੋਣੇ ਚਾਹੀਦੇ। ਮੇਰਾ ਛੀਵਾਂ ਸਾਈਂ ਫਰਮਾਇਂਦਾ ਹੈ ਹਰ ਨੇਕ ਅਮਲ ਦਾ ਅਜਰ ਹੈ, ਅਤੇ ਵੱਡੇ ਛੋਟੇ ਜਿਤਨੇ ਅਮਾਲ ਇਨਸਾਨਾਂ ਦੇ ਅਜਰ ਦੀ ਹੱਦ ਹੈ। ਉਹ ਜਿਹਦੇ ਅਜਰ ਦੀ ਹੱਦ ਕੋਈ ਨਹੀਂ, ਉਹ ਅਸਾਂ 14 ਦੀ ਮੁਹੱਬਤ ਹੈ। ਲੇਕਿਨ ਸੋਚਣ ਵਾਲੀ ਗੱਲ ਹੈ, ਇਨਸਾਨ ਆਪਣੇ ਆਪ ਨੂੰ ਮਹਿਫੂਜ਼ ਬਣਾਵੇ, ਪੁਰਖਤਰ ਰਸਤਾ ਤੋਂ ਆਪਣੇ ਆਪ ਨੂੰ ਬਚਾਵੇ, ਸਫ਼ਰ ਉਹ ਕਰੇ ਜਿਹੜਾ ਇਤਮੀਨਾਨ ਵਾਲਾ ਹੋਵੇ। ਹੈਂ, ਖੌਫ ਅਤੇ ਖਤਰੇ ਵਾਲਾ ਹੀ ਕੋਈ ਸਫ਼ਰ ਹੁੰਦਾ ਹੈ। ਜਿਹੜੀ ਰੱਤ ਬੰਦਾ ਗਿੱਧੀ ਵੱਧ ਹੁੰਦਾ, ਉਹ ਸੁੱਕਣ ਲੱਗ ਪਏ। ਛੋਟੀਆਂ ਇਬਾਦਤਾਂ ਇਹਨਾਂ ਛੋਟੀਆਂ ਇਬਾਦਤਾਂ ਅਲਹਮਦੁਲਿਲਾ ਹੁਣ ਸ਼ਾਰਟ ਕੋਰਸ ਸ਼ੁਰੂ ਥੀ ਗਏ, ਛੁੱਟੀਆਂ ਮਾਮਲਿਆਂ ਦੇ ਬੱਚੇ ਬਜਾਏ ਲੋਫਰ ਲਿਫੰਗੇ ਥੀ ਕਿ ਫਿਰੇ ਨਾ, ਜਿਹਨਾਂ ਕੋ ਮੁਹੱਬਤ ਅਹਿਲੇ ਬੈਤ ਦਾ ਅੱਲਾ ਸਿਲਾ ਦੇਵਣ ਅਤੇ ਤੋਫੀਕ ਦਿੱਤੀ, ਉਹ ਬਾਲਾਂ ਕੋ ਲੋਫਰ ਪੁਣੀ ਦੇ ਕੁੱਲੂ ਬਚਾਵਣ ਦੇ ਵਾਸਤੇ ਉਹ ਸ਼ਾਰਟ ਕੋਰਸ ਭੇਜੇ ਦੇ ਪੈਣ, ਵੰਜੋ ਜਾਫਰ ਸਾਦਿਕ ਦਾ ਮਜ਼ਹਬ ਸਿੱਖਾਓ। ਆ ਜਿਹੜੇ ਘਰ ਵਾਲੇ ਨੇ ਵਾਦੇ ਨੇ ਹੁਣ ਸਾ ਕੁਛ ਸਿੱਖਦੇ, ਸ਼ਰਮ ਆਉਂਦੀ ਹੈ, ਕੈਂਕਣ ਪੁੱਛੂ। ਆਪਣੀ ਅੱਖੀ ਨਾਲ ਡਿੱਠੇ ਸੀ ਸਿੰਨੇ ਪੇਰ ਤੇ ਵਜ਼ੂ ਮਸਾ ਖੜਾ ਕਰੇਦਾ, ਵੇ ਬੰਦੇ ਖੁਦਾ ਸੁੱਕੇ ਪੇਰ ਤੇ ਮਸਾ ਥੀਂਦੇ ਸਿੰਨੇ ਪੇਰ ਹੈ ਨਹੀਂ ਥੀਂਦਾ, ਤੂੰ ਇਹ ਨਹੀਂ ਜਾਣਦੀ ਕਿ ਕਿਤਾ ਗੁਜ਼ਾਰੀ ਵਧੇ ਹੈ। ਉਹ ਪੇਸ਼ ਨਮਾਜ਼ ਕੇ ਵੱਜਾ ਤੋ ਵਜੇ ਜਲੀਲਾ ਸੀ ਅਜਾ ਮੋਸ਼ਨ ਕਦ ਅਤਾ ਕਲ ਮੁਸੀ ਹੀ ਪਹਿਲੇ ਅੱਲਾਹ ਅਕਬਰ ਆਖ ਦਿੱਤੀ ਹੈ ਜੀ। ਉਹ ਬੰਦੇ ਖੁਦਾ ਪਹਿਲੇ ਪੇਸ਼ ਨਮਾਜ਼ ਬੰਨੇ ਤਾਂ ਤੂੰ ਬਾਅਦ ਹੀ ਪਿੱਛੋਂ ਨਹੀਂ ਯਾਦ ਬਾਨੂੰ ਪਹਿਲੇ ਬੰਨ ਦਿੱਤੀ ਸੀ। ਬਹੁਤ ਸਾਰੇ ਮਸਾਇਲ ਹਨ ਜਿਹਨਾਂ ਦਾ ਸਾ ਕੋਈ ਇਲਮ ਕੋਈ ਨਹੀਂ, ਇਨਸ਼ਾਅੱਲਾ ਇਹ ਬੱਚੇ ਸਿੱਖ ਕੇ ਵੈਸੇ ਨਾ ਘਰ ਇਹ ਵਜ਼ੂ ਹੀ ਬਣ ਸਿੱਖੇ ਸਨ ਅਤੇ ਨਮਾਜ਼ ਹੀ ਬਣ ਸਿੱਖੇ ਸਨ, ਅਤੇ ਜਦੋਂ ਇਹ ਤਾਲੀਮਾਤ ਘਰਾਂ 'ਚ ਪਹੁੰਚ ਗਈਆਂ ਉਹ ਮੌਲਵੀ ਕਣ ਸ਼ਰਮ ਆਉਂਦੇ, ਬੇਟੇ ਕਣ ਤਾਂ ਸ਼ਰਮ ਨਹੀਂ ਆਉਂਦੇ। ਇਹ ਬਹੁਤ ਜ਼ਰੂਰੀ, ਜਿਹੜੇ ਚਿੱਟੀਆਂ ਦਾੜੀਆਂ ਲਈ ਬੈਠੇ ਹੋ, ਤਾਂ ਜਿਹਨਾਂ ਅਹਿਮਦ ਬਾਈ ਭੱਟੀ ਮਰਹੂਮ ਕੋ ਸੁਣਿਆ ਹੀ, ਬਹੁਤ ਪਿਆਰਾ ਰਾਕੇ ਰਹੀ, ਖਿਦਮਤ ਗੁਜ਼ਾਰ ਰਾਕੇ ਰਹੀ, ਸਫੇ ਅਦਾ ਟੁਰ ਟੁਰ ਕੇ ਬਜ਼ੁਰਗ ਜਿਹੜੇ ਰਾਕੇ ਰਹੀ ਨਾ ਉਲਮਾ ਬਾਅਦ ਹੀ ਚੈਨ ਪਹਿਲੇ ਜ਼ਿਕਰ ਹੁਸੈਨ ਇਨਾਮ ਫੈਲਾਏ, ਔਰ ਯਕੀਨਨ ਉਹਨਾਂ ਦਾ ਅਜਰ ਹੈ।
ਇਹ ਜਿਹੜੇ ਅਸਾਂ ਚੁੱਪ ਕਰ ਹੋਏ ਨੇ, ਅਸਾਂ ਨਹੀਂ ਦੇਵਣਾ, ਦੇਵਣਾ ਅੱਲਾ ਦੀ ਜ਼ਾਤ ਹੈ ਸਦਕਾ ਹੁਸੈਨ ਦਾ। ਬਹਰਹਾਲ ਇੱਕ ਉਹਨਾਂ ਦਾ ਮਕਾਮ ਆਈ ਨਾ ਕਿਬਲਾ ਸੈਯਦ ਮੁਹੰਮਦ ਯਾਰ ਨਜਫੀ ਆਲ ਅੱਲਾਹ ਮਕਾਮ ਆਉਂ ਜਿਹੜੇ ਨਜਫ ਗਏ ਤ੍ਰੀਜੇ ਚੌਥੇ ਸਾਲ ਉਹਦੇ ਇਲਾਕੇ ਕੱਚੀ ਵਾਲੇ ਇਲਾਕੇ ਦੇ ਇੱਕ ਬੰਦੇ ਪੁੱਛਿਆ ਵੀ ਯਾਰ ਸ਼ਾਹ ਜੋ ਨਜਫ ਹੋ ਗਈ ਆਵੇ ਅਹਿਮਦ ਬਸ ਭੱਟੀ ਜਿਤਨਾ ਪੜ੍ਹ ਕੇ ਦੈਸ ਤੁਹਾਡੇ ਸਿਰ ਤੋਂ ਜੁਮਲਾ ਟੱਪ ਗਿਆ, ਤੁਹਾਡਾ ਜ਼ਹਿਨ ਹਾਜ਼ਰ ਹੀ ਕੋ ਨਹੀਂ, ਮੈਂ ਕਿਹਾ ਕਹਿ ਜੀ ਇੱਥਾ ਮਯਾਰੇ ਬਈ ਜਿਹੜਾ ਮੈਂਬਰ 'ਤੇ ਆ ਕੇ ਪੜ੍ਹ ਕੇ ਨੇ ਉਹ ਵੱਡਾ ਆਲੇ ਮੈਂ ਜਿਹੜਾ ਮਦਰ ਥੇ ਪਟਾਉਂਦਾ ਬੈਠਾ ਹੋਵੇ ਉਹ ਗਸ਼ ਹੈ ਕੋਈ ਨਹੀਂ ਹੈ ਜੀ। ਉਹਨਾਂ ਕਹਾ ਵੀ ਅਹਿਮਦ ਬਾਈ ਭੱਟੀ ਮਰਹੂਮ ਜਿਤਨਾ ਸੀ ਬੋਲਾ ਯਾਰ ਸ਼ਾਹ ਸਾਹਿਬ ਪੜ੍ਹ ਕੀਤਾ, ਉਹਨਾਂ ਦਾ ਜੇ ਨਹੀਂ ਪੁੱਛਣਾ ਦਸ ਮਿਆਰ ਜੀ ਬਾਈ ਜੀ। ਇਹ ਹੁਣ ਮੈਂਬਰ ਸਾਹਿਬ ਮੈਂਬਰ ਆਖਿਆ ਨਾ ਅਲਾਮਾ ਜਵਾਦੀ ਸਾਹਿਬ ਮੇਰਾ ਅੰਦਰ ਮੈਂ ਮਲਾਮਤ ਅਤੇ ਲਾਨਤ ਕਰਨ ਲੱਗ ਗਏ ਕਿ ਮੈਂ ਮੇਰੇ ਨਾਲ ਕਿਆ ਥੀਂਦਾ ਪਿਆ, ਉਸ ਤਾਂ ਉਸਨੇ ਜਨ ਕੀਤਾ ਉਹਨਾਂ ਇੱਜ਼ਤ ਦਿੱਤੀ ਹੈ, ਲੇਕਿਨ ਉਹ ਤਾਂ ਮੈਂ ਕੋ ਪਤਾ ਜੀ ਮੈਂ ਕੌਣ ਹਾਂ ਜੀ। ਹੁਣ ਜਨਾਬ ਕੋ ਸੁਣਾਵਾਂ ਪੂਰੇ ਪਾਕਿਸਤਾਨ ਦੇ ਜਿਤਨੇ ਉਲਮਾ ਹਨ ਅਤੇ ਜਿਹਦੇ ਅੱਗੇ ਸਾਨੂੰ ਇਹ ਤਲਮਸ ਖਮ ਕਰਕੇ ਅਤੇ ਬੈਠੇ ਨਾ ਅਤੇ ਪੜ੍ਹੇ ਨਾ, ਉਸ ਦਾ ਨਾਂ ਕਿਬਲਾ ਮੁਹੰਮਦ ਬਾਕਿਰ ਹਿੰਦੀ ਕੁਹਾਵੜ ਕਲਾਮ ਉਹਨਾਂ ਦੀ ਮਜ਼ਾਰ ਹੈ ਚਕੜਾਲੇ ਦੇ ਸੈਯਦ ਹਨ ਜੀ। ਉਹ ਸੈਯਦ ਦੀ ਸੀਨ 'ਤੇ ਖੁਸ਼ ਥੀਂਦੀ ਆ ਉਹ ਤਬੀਅਤ ਸੈਯਦ ਦੀ ਸੀਨ 'ਤੇ ਸੈਯਦ 'ਤੇ ਅਗਰ ਤਬੀਅਤ ਵੱਟੀ ਹੁੰਦੀ ਹੈ ਤਾਂ ਆਪਣੇ ਵਾਲਾ ਦੁਬਾਰਾ ਜਾਇਜ਼ਾ ਗਿਣਨਾ ਚਾਹੀਦਾ। ਸਾਦਾਤ ਦੇ ਨਾਂ ਕੁਛ ਸੁਣ ਕੇ ਅਗਰ ਸੀਨ 'ਚ ਮੁਹੱਬਤ ਪੈਦਾ ਥੀਂਦੀ ਪਈ ਹੋਵੇ ਇਹ ਵੀ ਹਲਾਲੀ ਹੋਣ ਦੀ ਅਲਾਮਤ ਹੈ। ਇਹ ਉਹ ਕੌਮ ਹੈ ਜੇ ਕੋ ਅੱਲਾ ਬੁਲੰਦ ਬਣਾਏ, ਕੁਛ ਕੌਮ ਹੈ ਜਿਹਨਾਂ ਕੋ ਅਸਾਂ ਬਣਾਈ ਵਧਿਆ, ਇਹ ਉਹ ਹੈ ਜੇ ਕੋ ਅੱਲਾ ਬੁਲੰਦੀ ਅਦਾ ਕੀਤੀ ਹੈ। ਕਿਬਲਾ ਮੁਹੰਮਦ ਬਾਕਿਰ ਹਿੰਦੀ ਆਲ ਅੱਲਾਹ ਮਕਾਮਾ ਕੋ ਕਿਸੇ ਆਖੇ ਅਲਾਮਾ ਮੁਹੰਮਦ ਬਾਕਿਰ ਹਿੰਦੀ, ਉਹਨਾਂ ਫਰਮਾਏ ਵਲਾ ਮੈਂ ਕੋ ਅਲਾਮਾ ਨਾ ਆਖੇ। ਪੂਰੇ ਪਾਕਿਸਤਾਨ ਦੇ ਉਲਮਾ ਜੇ ਨਹੀਂ ਸ਼ਗਿਰਦ ਦੇ ਹੋ ਸਕੇ ਮੈਂ ਕੋ ਅਲਾਮਾ ਨਾ ਆਖੋ, ਕਿਉਂ ਊਂ ਆਖੇ ਮਤਾਂ ਇਹੋ ਅਲਾਮੇ ਅੱਲਾ ਮੈਂ ਉੱਤੇ ਫਿੱਟ ਕਰਕੇ ਮਾਹੌਲ ਮੁਆਸ਼ਰ ਦੇ ਵਿੱਚ ਮੇਰੀ ਵਜ੍ਹਾ ਤੋਂ ਅਲਾਮਾ ਹੇਲੀ ਬਦਨਾਮ ਥੀ ਵਜੇ ਹੈ ਜੀ। ਬਹੁਤ ਬੁਲੰਦ ਮਕਾਮ ਹੈ। ਮੈਂ ਗੁਜ਼ਾਰਿਸ਼ ਕਰ ਰਿਹਾ ਬਈ ਇਨਸ਼ਾਅੱਲਾ ਇਸ ਹਿੱਸਾ ਲੂਮ ਪਹੁੰਚਣ ਲੱਗੇ ਨਾ ਮੈਂ ਸ਼ਾਰਟ ਕਰੇਦਾ ਪਿਆ ਤਮਾਮ ਤਰ ਇਬਾਦਤ ਦਜੇਰੀ ਇਬਾਦਤ ਦੇ ਉੱਤੇ ਦਾਰੋ ਮਦਾਰ ਆਈ ਉਹ ਹੈ ਮੁਹੱਬਤ ਅਹਿਲੇ ਬੈਤ ਹੇ ਤਾਂ ਇਬਾਦਤ ਹੈ ਕੋਈ ਨਹੀਂ ਤਾਂ ਇਬਾਦਤਾਂ ਕੋਈ ਨਹੀਂ ਤੇ ਬਾਕੀ ਤਾਂ ਰਹਿ ਗਈਆਂ ਥੱਲੇ। ਇਹ ਜਿਹੜੀਆਂ ਥੱਲੇ ਇਬਾਦਤ ਹੈ ਉਹਨਾਂ ਦੇ ਵਿੱਚ ਵਜ਼ੂ ਇਬਾਦਤ ਹੈ, ਨਮਾਜ਼ ਇਬਾਦਤ ਹੈ, ਤਿਲਾਵਤ ਇਬਾਦਤ ਹੈ, ਮੁਨਾਜਾਤ ਇਬਾਦਤ ਹੈ, ਰੋਜ਼ਾ ਇਬਾਦਤ ਹੈ, ਹਜ ਇਬਾਦਤ ਹੈ, ਇਤਕਾਫ ਇਬਾਦਤ ਹੈ, ਮਜਲਿਸ ਹੁਸੈਨ ਇਬਾਦਤ ਹੈ, ਇਹ ਤਾਂ ਸਾਰੀਆਂ ਇਬਾਦਤਾਂ ਲੇਕਿਨ ਦਰਜੇ ਹਰ ਕਹਿੰਦੇ ਆਪਣੇ ਆਪਣੇ ਅਤੇ ਹਰ ਇਬਾਦਤ ਇਬਾਦਤ ਬਣਦੀ ਵੀ ਉਸ ਵੇਲੇ ਜਿਹੜਾ ਉਸ ਦੇ ਵਿੱਚ ਕੁਰਬਤਨ ਇਲੱਲਾ ਦੀ ਨੀਅਤ ਹੋਵੇ। ਇਹ ਵਜ਼ੂ ਕਰੇ ਨੇ ਇਸ ਵਜ਼ੂ ਦੇ ਵਿੱਚ ਕੁਰਬਤਨ ਇਲੱਲਾ ਕੋ ਹਟਾ ਗੇਨ ਤਾਂ ਵਜ਼ੂ ਨਹੀਂ ਦਿੰਦਾ ਜੀ। ਅਗਰ ਕੁਰਬਤਨ ਇਲੱਲਾ ਵਜ਼ੂ ਦੇ ਵਿੱਚ ਨਾ ਹੋਵੇ ਤਾਂ ਵਜ਼ੂ ਨਹੀਂ ਆਉਂਦਾ, ਕਤਨ ਨਹੀਂ ਆਉਂਦਾ, ਯਕੀਨਨ ਨਹੀਂ ਆਉਂਦਾ। ਤੇ ਜੇ ਵਜ਼ੂ ਨਾ ਹੋਵੇ ਤਾਂ ਨਮਾਜ਼ ਥੀਂਦੀ ਹੈ ਜੀ, ਕਾਹੇ ਤਾਂ ਮੋਸਖੀ ਚੁੱਪ ਕੀਤੀ ਬੈਠਣ ਵਜਾ ਥੀ ਵੈਂਦੀ ਉਸ ਜੀ। ਉਹ ਕੋਈ ਬੋਲੋ ਨਾਲ ਹੈ ਅਗਰ ਵਜ਼ੂ ਕੋਈ ਨਹੀਂ ਨਮਾਜ਼ ਕੋਈ ਨਹੀਂ। ਇਹ ਨਮਾਜ਼ ਬਗੈਰ ਵਜ਼ੂ ਤਾਂ ਨਹੀਂ ਥੀਂਦੀ ਜਿਹੜੀ ਤੇਰੇ ਅਤੇ ਮੇਰੇ ਅਕੀਦੇ ਦੇ ਮੁਤਾਬਿਕ ਇਹ ਥੱਲੇ ਵਾਲੀ ਇਬਾਦਤ ਹੈ। ਇਹ ਥੱਲੇ ਵਾਲੀ ਇਬਾਦਤ ਬਗੈਰ ਵਜ਼ੂ ਤੇ ਨਹੀਂ ਥੀਂਦੀ। ਇਹ ਜਿਹੜੀ ਬੈਠੇ ਅਜ਼ੀਮ ਇਬਾਦਤ ਹੈ ਇਹ ਬਗੈਰ ਵਜ਼ੂ ਤੇ ਥੀਂਦੀ ਹੈ। ਹਾਂਜੀ ਇਹ ਤਾਂ ਵੱਡਾ ਡੱਪ ਹੋਇਆ ਕਿ ਅਮਰੀਕੇ ਵਾਲੀ ਪਾਲਿਸੀ ਹੋਈ, ਡੋੜਾ ਡੋੜਾ ਮਿਆਰ ਹੋਇਆ, ਆਪਣੀ ਮਨਮਾਨੀ ਹੋਈ। ਉਹ ਜਿਹੜੀ ਥੱਲੇ ਵਾਲੀ ਇਬਾਦਤ ਹੈ ਉਹ ਵਜ਼ੂ ਦੇ ਬਗੈਰ ਨਹੀਂ ਆਉਂਦੀ। ਜਿਹੜੀ ਸਾਰੀਆਂ ਇਬਾਦਤਾਂ ਦੀ ਸਰਦਾਰ ਹੈ ਉਹ ਬਗੈਰ ਵਜ਼ੂ ਤੇ ਕਿਵੇਂ ਦੀ ਨਹੀਂ ਹੈ। ਉਹ ਡਿਗੜੋ ਤੇ ਮੈਂ ਕਿਹਾ ਜੀ ਮੈਂ ਵਜ਼ੂ ਕਰਕੇ ਆਇਆ ਬੈਠਾ,
ਮੈਂ ਕਿਹਾ ਛੜਾ ਬੁਝੂ ਨਹੀਂ, ਕੱਪੜੇ ਵੀ ਪਾ ਕੇ ਹੋਣ, ਜਿਹੜਾ ਲੁਕਮਾ ਖਾ ਕੇ ਉਹ ਵੀ ਹਲਾਲ ਦੇਵੇ ਅਤੇ ਵੱਲ ਠੀਕ। ਮੈਂ ਕਹਿੰਦਾ ਵਾਲੀ ਈ ਇਬਾਦਤ ਦਾ ਬੁਝੂ ਨਹੀਂ ਆ, ਇਹ ਜਿਹੜਾ ਚਿਹਰਾ ਦੋਤੇ ਸੱਜੀ ਬਾਂਹ ਖੱਬੀ ਬਾਂਹ ਸਿਰ ਦਾ ਮਸਾ ਪੇਰਾਂ ਦਾ ਮਸਾ, ਇਹ ਬੁਝੂ ਬਾਈ ਊ ਰਕਾਤਾਂ ਵਾਲੀ ਨਿਮਾਜ਼ ਦਾ ਹੈ, ਇਹ ਆਈ ਰਕਾਤਾਂ ਵਾਲੀ ਨਿਮਾਜ਼, ਈ ਕੁਤਵਾ ਦਮੇ ਦੀ ਅਕੀਦੇ ਵਾਲੀ ਨਮਾਜ਼, ਉਹ ਥੱਲੇ ਵਾਲੀ ਨਮਾਜ਼ ਆਈ, ਇਹ ਉੱਤੇ ਵਾਲੀ ਨਮਾਜ਼ ਹੈ, ਉਹ ਵਜ਼ੂ ਆਈ ਥੱਲੇ ਵਾਲੀ ਨਮਾਜ਼ ਦਾ, ਇਹ ਉੱਤੇ ਵਾਲੀ ਦਾ ਵਜ਼ੂ ਪੁੱਛਣਾ ਹੈ ਕਿਹੜਾ ਮਫਜ਼ੂਲ ਇਬਾਦਤ ਦਾ ਵਜ਼ੂ ਉਹ ਹੈ ਜਿਹੜਾ ਪਾਣੀ ਨਾਲ ਕਰੇ ਨੇ ਆਏ, ਲੋਟੇ ਨਾਲ ਕਰੇ ਨੇ ਆਏ, ਉਹ ਮਫਜ਼ੂਲ ਹੈ, ਇਹ ਅਫਜ਼ਲ ਹੈ। ਮਫਜ਼ੂਲ ਇਬਾਦਤ ਦਾ ਵਜ਼ੂ ਭਲਾ ਉਹ ਅਫਜ਼ਲ ਇਬਾਦਤ ਦੀ ਵਜ਼ੂ ਬਣਾਈ ਬੈਠਾ ਹੈ? ਨਹੀਂ ਨਹੀਂ, ਉਹ ਮਫਜ਼ੂਲ ਇਬਾਦਤ ਦਾ ਵਜ਼ੂ ਆਈ, ਇਹ ਅਫਜ਼ਲ ਇਬਾਦਤ ਦਾ ਵਜ਼ੂ ਪੁੱਛ। ਅਫਜ਼ਲ ਇਬਾਦਤ ਦਾ ਵਜ਼ੂ ਤੇਰਾ ਮਾਸੂਮ ਫਰਮਾਇੰਦਾ ਹੈ, ਵਜ਼ੂ ਕਰ, ਨਮਾਜ਼ ਪੜ੍ਹ, ਇੱਕ ਨਹੀਂ ਪੰਜੇ, ਇੱਕ ਰਕਾਤ ਹੀ ਤਰਕ ਨਾ ਕਰੇ। ਜਿਹੜਾ ਪੰਜ ਗਾਨਾ ਨਮਾਜ਼ਾਂ ਪੜ੍ਹ ਗਿਣਸੇ, ਹੁਣ ਹੁਸੈਨ ਦੀ ਮਜਲਿਸ ਦਾ ਵਜ਼ੂ ਹੋ ਗਿਆ। ਆ ਬਾਏ ਤੇ ਸੁਣ, ਬਗੈਰ ਪੰਜ ਗਾਨਾ ਦੇ ਮਜਲੇ ਦੀ ਜਾ ਬੈਠਾ, ਇਵੇਂ ਸਮਝ ਮੈਂ ਬਗੈਰ ਵਜ਼ੂ ਦੇ ਅਕੀਦੇ ਵਾਲੀ ਨਮਾਜ਼ ਸ਼ੁਰੂ ਕੀਤੀ ਬੈਠਾ। ਨਹੀਂ ਜੀ ਨਹੀਂ, ਮਸਾਇਲ ਇਹਨੂੰ ਮਸਲਾ ਮੈਂ ਜਲਦੀ ਕਰਦਾ ਪਿਆ, ਪ੍ਰੋਫੈਸਰ ਸਾਹਿਬ ਆਉਣ ਹੈ ਅਤੇ ਉਹਨਾਂ ਦਾ ਟਾਈਮ ਮੈਂ ਨਹੀਂ ਖਾਣਾ ਚਾਹੀਦਾ। ਇਹ ਮੈਂ ਨੌ ਬਾਲਾਂ ਦਾ ਪਿਓ ਮਾਂ ਹਾਂ, ਨੌ ਬਾਲਾਂ ਦਾ, ਚਾਰ ਬੇਟੇ ਨੇ ਪੰਜ ਬੇਟੀਆਂ, ਇਹ ਨੌ ਬਾਲ ਮੇਰੇ ਜੰਮ ਗਏ ਨੇ ਕਿ ਮੇਰੇ ਉੱਤੇ ਗੁਸਲ ਚੋਂ ਨਾ ਬੱਤੀ ਆਈ ਵਾਜਬ ਕੋਈ ਨਹੀਂ ਤੀਆ, ਨਾ ਬਾਲ ਜੰਮਦੇ ਰਹਿੰਦੇ ਗੁਸਲ ਵਾਜਬ ਨਹੀਂ ਤੀਆ। ਚੁੱਪ ਨਾ ਕਰੋ ਨਹੀਂ ਤਾਂ ਮੈਂ ਤੁਹਾਡੇ ਉੱਤੇ ਸ਼ੁਰੂ ਕਰੇ ਸਾਂ, ਫਿਲਹਾਲ ਤਾਂ ਮੈਂ ਮਜ਼ਮੂਨ ਆਪਣੇ ਉੱਤੇ ਫਿੱਟ ਕੀਤੀ ਵੈ ਨਾ ਬੇ, ਮੇਰੇ ਜੋ ਨੌ ਬਾਲ ਥੇ ਨਾ ਉਹ ਮੇਰੇ ਉੱਤੇ ਗੁਸਲ ਜੁਨਾਬਤ ਥੀ ਆ ਜਾਂ ਨਹੀਂ ਥੀ ਆ? ਅੱਛਾ, ਮੇਰੇ ਉੱਤੇ ਗੁਸਲ ਜੁਨਾਬਤ ਵਾਜਬ ਠੀਕ ਹੈ, ਈ ਗੁਸਲ ਜੁਨਾਬਤ ਦੇ ਬਗੈਰ ਮੈਂ ਮਸਜਿਦ ਹੀ ਪਹੁੰਚ ਸਕਦਾ? ਇਤਨੇ ਹੁਣ ਜੇ ਚੁੱਪ ਬੈਠੇ ਨੇ ਇਹਨਾਂ ਕੋ ਪਤਾ ਕੋਈ ਨਹੀਂ ਬਾਈ, ਇਸ ਵਾਸਤੇ ਜੋ ਤੁਹਾਡੇ ਮਿਜ਼ਾਜ ਦੇ ਖਿਲਾਫ ਸ਼ੁਰੂ ਥੀ ਗਿਆ, ਲੇਕਿਨ ਤੁਹਾਡੇ ਮਿਜ਼ਾਜ ਦੇ ਖਿਲਾਫ ਹਾਂ, ਲੇਕਿਨ ਜਿਹੜਾ ਮਜ਼ਹਬ ਅਪਣਾਈ ਵਧੇ ਉਹਦਾ ਤਾਂ ਕੋਈ ਸ਼ੀਸ਼ਾ ਦਿਖਾਉਂਦਾ ਪਈ ਹਾਂ। ਬਹਿਕਣ 'ਚ ਬੰਦਾ ਪੁੱਛੇ ਮੇਰੀ ਦਾੜੀ ਕਿਵੇਂ ਅਤੇ ਮੁੱਛਾਂ ਕਿਵੇਂ ਅਤੇ ਨੱਕ ਕਿਵੇਂ ਅੱਖੀ ਕਿਵੇਂ, ਵੀ ਜੇ ਅਗਲਾ ਤਾਂ ਯਾਰ ਤੰਗ ਨਾ ਕਰ, ਹਾਂ ਸ਼ੀਸ਼ੇ ਹੀ ਆਪ ਚਾ ਦੇਖ ਨਹੀਂ। ਗੁਸਲੇ ਜੁਨਾਬਤ ਕੀਤੇ ਬਗੈਰ ਮਸਜਿਦ ਹੀ ਦਾਖਲ ਦੇ ਸਕਦੇ ਹਾਂ, ਕੁਰਾਨ ਕੋ ਹੱਥ ਲਾ ਸਕਦੇ ਹਾਂ, ਮਜਲਿਸ ਹੁਸੈਨ 'ਚ ਆ ਸਕਦੇ ਹਾਂ, ਇਮਾਮ ਬਾੜੇ 'ਚ ਵੜ ਸਕਦੇ ਹਾਂ, ਕਿਉਂ ਨਹੀਂ ਵੜ ਸਕਦੇ? ਨਜਿਸ ਹੈ ਨਾ, ਉਸਲੇ ਜੁਨਾਬਤ ਦਿਖਾਏ ਬਗੈਰ ਬੰਦਾ ਪਾ ਕੇ ਨਜਿਸ ਹੈ, ਉਹ ਬੋਲੋ ਯਾਰ, ਉਸਲੇ ਜੁਨਾਬਤ ਦੇ ਬਗੈਰ ਬੰਦਾ ਪਾ ਕੇ ਹੁੰਦਾ ਨਜਿਸ ਹੁੰਦਾ ਹੈ, ਨਜਿਸ ਹੁੰਦਾ ਹੈ। ਇਹ ਹਾਲਤ ਵਿੱਚ ਮਸਜਿਦ ਹੀ ਵੜ ਸਕਦੇ ਹੈ, ਇਮਾਮ ਬਾਰਗਾਹ 'ਚ ਕੁਰਾਨ ਮਜੀਦ ਨਮਾਜ਼ ਪੜ੍ਹ ਸਕਦੇ ਹੈ? ਨਹੀਂ ਪੜ੍ਹ ਸਕਦੇ, ਕਿਉਂ? ਨਜਿਸ ਹੈ। ਅੱਛਾ, ਅਗਰ ਮੈਨੂੰ ਪਤਾ ਲੱਗ ਗਿਆ ਵੀ ਉਸ ਵੇਲੇ ਜੁਨਾਬਤ ਕਰਨਾ ਪੈਂਦਾ ਹੈ, ਹੁਣ ਮੈਂ ਕਰੇਂਦਾ ਪਿਆ, ਲੇਕਿਨ ਨਾ ਨੀਅਤ ਦਾ ਧਿਆਨ ਹੈ, ਨਾ ਮੈਂ ਕੋਈ ਤਰੀਕਾ ਆਉਂਦਾ ਹੈ, ਵਾਂਝੇ ਬਹਿ ਕੇ ਧਾ ਦਿੱਤਾ ਸੀ ਜੀ, ਉਸ ਜੁਨਾਬਤ ਠੀਕ ਹੈ? ਜਿਹੜਾ ਤਰੀਕਾ ਅਹਿਲੇ ਬੈਤ ਦੱਸੇ, ਨਾ ਨੀਅਤ ਠੀਕ ਆਈ, ਨਾ ਤਰੀਕਾ ਠੀਕ ਆਈ, ਅਤੇ ਧਾ ਕੀਤਾ ਸੀ, ਠੀਕ ਹੈ ਗੱਲਾਂ 'ਤੇ? ਹੁਣ ਪਾਕ ਸੀ ਗਏ ਜਾਂ ਪਲੀਤ ਹੈ? ਹੁਣ ਹੀ ਨਜਿਸ ਹੈ ਨਾ। ਮੈਂ ਗੁਜ਼ਾਰਿਸ਼ ਕਰ ਰਿਹਾ, ਅਗਰ ਇਸੇ ਪੋਜੀਸ਼ਨ ਵਾਲਾ ਬੰਦਾ ਜਿਹੜਾ ਤੇ ਗੁਸਲੇ ਜੁਨਾਬਤ ਮੈਂ ਰਿਆਇਤ ਕੀਤੀ ਬੈਠਾ, ਗੁਸਲੇ ਜੁਨਾਬਤ ਹੈ, ਨੀਅਤ ਦੇ ਬਗੈਰ, ਨੀਅਤ ਗਲਤ ਤਰੀਕੇ ਦੇ ਬਗੈਰ ਧਾਂਦੇ ਵਧੇ ਤੇ ਬਾਲ ਹੀ ਜਾਂਦਾ ਵਧੇ ਤੇ ਉਹ ਆ ਬਾਂਦੇ ਮਜਲਿਸ ਹੁਸੈਨ ਵਿੱਚ, ਉਹਦੇ ਉੱਤੇ ਕਿਹੜਾ ਅਸਰ ਥੀ ਸੀ ਹੁਸੈਨ ਦੀ ਮਜਲਿਸ ਦਾ? ਸਾਕੋ ਆਦਮ ਤਨਕੀਦ ਦੀ ਮਜਲਿਸ ਨਾ ਪੜਾ, ਉਹ ਅੱਲਾ ਦੇ ਬੰਦੇ ਤੁਹਾਕੋ ਆਪਣਾ ਮਜ਼ਾ ਵੀ ਨਾ ਦੱਸੋ, ਹੈ ਬੰਦਾ ਜ਼ੁਬਾਨੀ ਆਪਣੇ ਪੈਸਾਂ 'ਤੇ ਨਾਜ਼ ਨਖਰਾ ਕੀਤੀ ਖੜਾ ਹੋਵੇ, ਜੇ ਨਾਜ਼ ਨਖਰੇ ਵਾਲੇ ਪੈਸੇ ਨਹੀਂ, ਇਹਦੀ ਕੀਮਤ ਕੋਈ ਨਹੀਂ, ਕੀਮਤ ਉਹ ਨਹੀਂ ਆਸਦੀ ਹੈ ਜਿਹੜੀ ਹੁਸੈਨ ਦੀ ਵਾਹਣੀ ਹੈ।
હું આપણા ભરા ઘર છે તે ખર્ચ કીધા છે, ભરા ઘર ખર્ચ કીધા છે. હે મજલિસે હુસૈન હિક નમાઝ હોય જેરી અલ્લાહ મંગીએ, એક નમાઝ હોય જેરી અસા પડતે વધે આય ભદે કો તાકીક તો કરની ચાહીજી, અલ્લાહ કેડી મંગી અસા કેડી પડતે વધે આય. બે નમાઝાં કો તબલીગ કરની શોખી હે, નમાઝિયાં કો તબલીગ કરની વડી ઓકી હે. કબડી વેને ગુજારિશ મેં કરના જેરી અલ્લાહ નમાઝ મંગીએ ઉન નિશાની દસીએ. ઇન સલાત તના અનિલ ફાશાય વલ મુનકર, મેં ઓ નમાઝ મંગતા પિયા જેરી બુરાઈ બે હયાઈ તું રુકે દીએ. જૂઠ બુરાઈ હે, શરાબ બુરાઈ હે, ગીબત બુરાઈ હે, ડાકા બુરાઈ હે, કતલ ગારત બુરાઈ હે, સૂદ ખાવણા બુરાઈ હે, હરામ ખાવણા બુરાઈ હે, વધ બુરાઈયા કુછ છોટિયા હૈ તે કુછ વડિયા હૈ, એ સારિયા બુરાઈયા હૈ તે સારા દે વિચ વડી બુરાઈ દા નામ હે બુગ્ઝ એ અહલે બૈત. મસ્જિદ દે અંદર મુસલ્લે તે કણે બહાર જો નીકળે કૂડ તે કમરા કીતે ઓ કે ઉ આગે જા રહા હર કોઈ મરેંદા બદણ મે બકરતી માં ઓ યાર નમાઝ પઢિયા ને હું આગે ના બિના તે આસમાન ડઠા જો મે તે ઢાઈ પોસી ખુદા દા ખૌફ કર કુરાન મજીદ ને એ પઢે ઇન સલાત તના અનિલ ફાશ હું આગે બાબા માહોલ બડા ખડે મે કલા ના ચાલ સકદા લોગા દે રલે ચલડા હે તેરે દીન કિડે ગયા. ઓ નમાઝ જેરી ખુદા મંગીએ ઉંદી નિશાની આઈ મસ્જિદ દે બહાર આ બિના તુ ના પૂછતે કો આપ કો પતા મે આપડી પઢી વેના યા અલ્લાહ અલી પઢી વેના. મજલિસે હુસૈન દી ઉઆઈયા આપ અલી મજલિસ સુણી વેના યા હુસૈન અલી હુસૈન ઇબ્ન અલી દી કેરી મજલિસે અલ્લામા અમીની મરહૂમ ફરમાયને હુસૈન દી મજલિસ દી નિશાની હે. હુસૈન દી મજલિસ આ સુણન વાલા જેડે લે ઇખ્તિતામ મજલિસ સે ઉઠણ લગદા હે અઝમત હુસૈન દી વજહ તુ અલ્લાહ ઉસ અઝાદાર દે ફરિશ્તે કો અદે ઇંદે નામે આમાલ ઇચ હુસૈન દી કરબલા આલી ઝવારી લેખ. ઝવાર તો બેઠ્યો છો હું જેરે બંધા મને કરબલા ઝવારી તે તે ઉઠન નિમાઝ ન પડે પૂછણ મેં તે દસણ તે જો મેં તે સોરી તું સમાવ કરબલા પહોંચ ગયા નિમાઝ નહીં પડતા દસા ઈદી ઝવારી હે ઊં કરબલાજ પહોંચ ગયે જેરી કરબલાજ તીરાં દી છાં તરે પુત્રાં દી લાશાં દી અદ જ હુસૈન પડી આઈ. બિના કો આદા વધે ન મને આયો હે એ તશહુદી નની પડ દે. અચ્છા ઓ લખાં દે બજવે ઓના દી નહીં થીંદી તૈડી થીંદી એક સલવાત પડો અલ્લાહુમ્મ સલ્લી અલા મુહમ્મદ વ આલ મુહમ્મદ વજી વર્ગ લે દે વધે ની નમાઝી અકુ બે નમાઝ પણ દે વધે ની કરબલા ચ વાન કે MI5 તે MI6 દિયા સારિયા કોશા જારીન લેકિન હુસૈની કદાઈ આપણે મિશન કો ન છોડે સી વફાદાર રાસી હુસૈન દે નાલ ગિયા કરબલા એ તે નમાઝ નહીં પડતા ઝવારી હે. ક્યા ઉહ ઝવારી હૈ જેરી હુસૈન આખાય હુસૈન દી તો કરબલા ચ નમાઝ આઈ એ ઝવારી ચ વાંગે નહીં પિયા પડતા. એ મજલિસે હુસૈન દે બાદ અગર નમાઝી હે એ ઉહ મજલિસે જેરી હુસૈન ચાંદ હૈ. મજલિસ દે બાદ કો નમાઝ દી પરવાહ ઈ કોઈ નહીં આપણી મજલિસ ઇસ હુસૈન અલી મજલિસ કોઈ નહીં હુસૈન અલી મજલિસ કો નહીં. આખરી લફ્ઝ મેં સાહેબ પઢતા બુઝુર્ગ ઝાકરન મેં ના ચાહે ઓ મોસનન ઉના દે દરજે બુલંદો મેં જિતના ઉના દા ઇલમ આઈ ઉના હુસૈન દે નાલ મુખલિસ બણ કે આપણી નોકરી કી દીએ જી લાઇબ્રેરીયા કોના ઇન્ટરનેટ ટી કોઈ નહીં ઓ સેલે
علماء کونن، اتنے تحقیق کونن، اپنے دور ذکر حسین کو پھیلائیں، میرا قبلہ چپ نہ کر، جدہ غدر پی آئی پاکستان بنائیں، اسے لے تیدہ وجود اٹچ نمک دے برابر ہی، اسے لے 6 کروڑ کوئی نہیں، ہون تو 6 کروڑ ہے، یہ ذکر حسین دے سانگے، جدہ پاکستان بنائے، شیعہ ایمیان جی میں اٹچ نمک ہوں دائے، 70 سال دے بعد تیری تعداد 6 کروڑ دے پہنچ گئی ہے، پرلے بندے ڈر دے کھڑے کہ تھیں دا پی آئے، انہوں کو نراض نہیں ہونا چاہیتا، جی میں 100 جلا تھیں دا آسی پتہ لگتا آسی یزید کون ہے حسین کون ہے، حقیقت آشکار تھی سی، انہوں بزرگاں نہیں ہمیں انتا انہوں سمندر کو کوزج بند کیتا ہے، سمندر کو ایک لفظ آتے ہونے آن چٹی انداری آنے میرا ساتھ رہے سن میں چڑھائی ٹھیک گیا بیٹھا وہ آتے ہونے آن ونجنا پارت وٹ ملہ نال، ونجنا پارت وٹ ملہ نال، ونجنا جنت بھونک دا ایلی کوئیں اکول کر بیکل نہ بن، خود سارے اہل سنت بھراواں دا پہلا خلیفہ آدم ہے، اگو بیٹھا پاک پیغمبر میں کو فرمائے لا یجوز آتون الصراط الا من کتب علیہ الجواز، میری آنکھیں ٹھیک ہیں کان ٹھیک ہیں بیٹھا یا گوام، پاک پیغمبر فرمائے پل صراط تو بندہ گزر ہی نہیں سکتا جب تک علی دی لکھی ہو ٹکٹ نہ ہو، وجنا پار تے وٹ، اے میں آخری لفظ تکلیف کن کتیبے تو میں معذرت خواہاں، میں آخری لفظ ہے انہاں دی لفظ دنال انہاں دی محنت ہے تین جی واہ واہ کیتی ہے یہ اداد انہاں کو ملی ہے، ہن اس دنال میچنگ والا جملہ میں محنت کیتی ہے تو میں سنے نا میں کو پتہ لگ ویسی میں کوئی داد مل دی ہے یا نہیں مل دی، انہاں دی لفظ یاد ہے نا وجنا پار تے وٹ، وہیں پروگرام تیرے جنت آتے دشمنی علی نال پاگل بڑا مت ہے، میں اسے نال میچنگ اللہ جملہ پڑھتا بھی ہاں، اے سلوار کمیز رنگ ایک ہو جملہ ہوئے نا، سلوار بھائی تے کمیز بھائی بے ڈھنگے نہیں لگ دے، تو نا چپ تھی گیا یار میں لئی ہے نا سارا کچھی دا زلہ اندھی تحصیل 1 کروڑ وہ ودیا سے ڈرائیور کو میں کہا بندہ خدا اے جی تا نماز دا ٹائم دیوئے بوتل چاہ کہتے بھائی کو دیاں وضو کرو چا بیڑا کروا گھن چاہ لوٹا وہاں کہ چلو کہیں دیاں وہ ایک دکان ہی چھوڑے میں بیچ بیٹھا وہ تو نکل کے بیچ بیٹھے لوٹے پیان وہ تو نکل کے بیچ میں بیچ ہارن وہاں جائیے وہ نیٹھے میں کہا اوریا پروفیسر صاحب وہ رہنے دی آمد تے سونی سلوات پڑھو نا اللہ عمد صلی اللہ محمد و آل محمد و عجل فرج، میں تھوڑی انتظار چھو بیٹھا آؤ بسم اللہ سے آؤ بسم اللہ تھوڑی اجازت، میں کہے کی کریں تھا بتایا ہوں کہ لوٹا کن تھا بتایا میں مر رہے پہلے دکان جوڑے ہیں لوٹے پہلے دکانداری بیٹھا ہی دو جی جی ہوں آگے میں میچنگ کریں تھا بتایا گڑی آئی چٹی میں چٹے رنگ دار لوٹا گلے تھا بتایا ہم آکے واہ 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 ہوں وہ لفظ میں پڑھی بیٹھا نا بھائی وجنا پار تے وٹ ملہ نال وہ بزرگاں دی محنت میں کرے نا پیا میچنگ وے سدواونا جعفری تے وٹ توزیع المسائل نال بیٹھا کول کر جے جعفری سدواونا چھوڑ دے جی جعفری سے رہنے تا تا جعفر صادق تا مذہب توزیع المسائل لکھا پہ یہ ریڈے سائن دیئے جو پاک کیا ہے پلیت کیا ہے حلال کیا ہے تے حرام کیا ہے ہون دینا تا دشمنی نہ کرنا ہون دینا دشمنی کرنے تے بڑا مذہب کی تو پیدا کرے سے مہربانی کرا پڑھو تے مذہب اہل بیت یہ ہون شیرہ صاحب کی بلاو رہا ہی جو گل کر رہے ہیں وہ توزیع المسائل کہہ لکھئے وہ مراجع اعظام لکھئے وہ علماء لکھئے فقہا لکھئے فقہا مجتہدی میں شوقے نہیں بڑھن دے ہوں دے دساں کی میں بڑھن دے ہوں جی میں سوئی دنال کھو کھٹین دے سوئی دو تے چوکی مٹی چڑھ دیئے
ہتھیار کئی وہولا نہیں سوئیے کھٹنا کھوئے سوکھا ہے. 90-95 سال جرا زندگی ساری خرچ کی تھی بیٹھا ہے آئے. او اس منصب تے پہنچتا ہے جنا کو ماواں دودھ اوے لے پلے نہیں لے وضو ہوے. یہ جی ائی منصب تے پہنچ دین مہربانی کر کربلا دے وچ مظلوم کربلا دے الفاظ ان کے مولوی شاعر ذاکر دی محنت نہیں. انہیں فرمائی لم یستقم دین محمد. دین دے لفظ جارا سرے کی پنجابی سارے بجھ دے ہو. مظلوم کربلا فرمائیں اگر میرے نانے دا دین بغیر میری شہادت دے نہیں بچدا میں حسین دا وجود حاضر دے. میں حسین دا وجود حاضر. حسین تا اپنا سارا وجود قربان کی تھی کھڑا دین دے اتے. اسا دین دا لفظ سنو تے کان رتے تھی ونجن واتے کہیں کو پکڑا ہے وے. پتہ نہ لگیا تیری حسین نال کتنی محبت ہے. حسین کو دین نال محبت ہے. تیکو کہنے نال محبت ہے تھی. میں کو کہنے نال محبت ہے تھی. آہی سے بہت سارے بندے ہیں جیتے پہلے سا کو مندے کر دیا رج کے 12 سال پہلے ہوں وہ بندے وہ آدھن جی اگو ٹورو وہ ویلا جا دیا جانے ہاں باقی وہ ٹھیک وہ تسا اگو ٹورو سا نا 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 وہ کہ تھی گئے وے سادات ان سادات اسا سادات دی سین کو سلام کرے نے آئے انہاں دیاں جتیاں دی خاک تو گھٹ ہیں جو بی بی دی اولاد ہے انہاں کو آدھے ہیں گٹو رو اسا خیر سید ہیں انہاں کہ نہیں جی تھواری وجہ نہیں اسا علم دی قدر پہ کرے نے آئے جی. چار لفظ علم دی پڑھے وے سکو ڈسائیں دے وے میرا قبلہ جیرے دین دو تے حسین ابن علی قربان دی ہے اس دین دی اہمیت ہے وقت یقیناً حسینی آئے اس دین دی قدر کوئی نہیں. اس دین دی جی ہوئے نا حلال و حرام لکھا ہوئے جی تو حرام آزیو تا بریک لامنی پوسی نا ہیں اس دن نجس تے پاک دا فرق لکھا ہوئے نا تیرے 5000 اللہ سوٹے لیٹرین جو وڑے لوٹا نیا لایا وہ تھی کہ پلیت خدر دا ہی 150 دا جھوڑا وہ لوٹا استعمال کر کے وہ استنجا کیتا ہے. حسین دی نگاہ دے جو 5000 والے جوڑے دی قیمت کوئی نہیں ہے 150 روپے والے جوڑے دی قیمت ہے جو نماز دے قابل ہے. لٹرا فٹرا نہ دیکھ لاش پاش نہ دیکھ مت سمجھی وتا میں یہ تھا 50 یا 100 دیکھ لنگر دی پکی ہوئی ہوے اتھائی سائیں راضی دے جڑا غریب بھوڑی بچھائی بیٹھے ہی تھا کوئی نہیں تین تے میں فیصلہ نہیں کرنا فیصلہ زہرا دے بچڑے حسین کرنا ہے. میں مضمون بننا لمبی ساری تمہید تے جوڑا نہیں نہیں رومن دے میں پہلے روزے کو اللہ زیارات تو دل چ حسرت ہے بری ماں شابان مولد گل کربلا گھن ونجو چ حسرت ہے بھائی شب جمعہ ہی اسا کو اتھائی نصیب تھی وے ہزاراں لکھاں دا مجمع آئی ممبر تے بہ کے مقتل تے تلے زینبیہ دے درمیان پڑھنا لے کہ عالم دین ایکو لفظ پڑھے پتنی ادھا منا گھنٹہ وہ لکھاں دا مجمع ڈھائی مار مار کے روندا رہے جی. حسین کو رونا کوئی مشکل کوئی نہیں جی اکھیں دے سامنے کربلا آ ونجے حسین دیا قربانی آ ونجن ہیں ہاں. اس بڑے جمعے دی رات ملائک بھی کربلا آنے انبیاء بھی سارے لاہے آنے نانا بھی آویندس بابا علی بھی آندس بکی علی ماں بھی آویندی ہے انہیں لفظ جڑا پڑھے نا انہیں لفظ جو پڑھے انہیں کہ جیری ماں آندی ہے نا وہ تلے سے انبیاء تے مقتل دے درمیان آندی تے ویری رہن میں تو نہیں آکا ہے کر بے ساختہ تیرے منہ چ نکل گئی ہے نا فن والی ہے نا میں آ کے ہے کرو نا دینا ہاں ڈک سی ہے نکل ویسے یہ تیری بخشے کا ذریعہ ہے یہ ہے جی نکل گئی ہے دل ڈک ہی تھا نا بھائی تلا زین بھی ہو جائیں گی تھتری جی کنات لگی ہو جائی
ਭੈਣ ਦੇ ਵਸ ਵਿੱਚ ਕੋਈ ਨਹੀਂ ਬਾਹਰ ਆਵਣਾ, ਨਹੀਂ ਤਾਂ ਲੱਗ ਜਾਵਿਆ ਵਸ ਵਿੱਚ ਹੀ ਵਸ ਚ ਕੋਈ ਨਹੀਂ। ਜੋ ਇਮਾਮ ਭੇਰਾ ਆਖ ਆਇਆ ਸੀ ਮੇਰੇ ਜੀਨਾ ਤਾਈਂ ਬਾਹਰ ਨਾ ਆਵਾ। ਜਬ ਤੱਕ ਜ਼ਿੰਦਾ ਰਹੀਏ ਕੋਈ ਨਹੀਂ ਆਇਆ ਬਾਹਰ। ਜਿਹੜੇ ਪੜ੍ਹਦੇ ਬਦਲ ਨਾ ਕਾ ਪੁੱਛੇ ਕਿੱਥੋਂ ਰਿਵਾਇਤ ਗੋਲੀ ਨੇ। ਮੈਂ ਵੱਡੇ ਵੱਡੇ ਬੰਦਾ ਕਣ ਪੁੱਛਿਆ ਯਾਰ ਸਾ ਕੋਈ ਦੱਸੋ ਜੀ, ਮੈਂ ਤਾਂ ਕੋਈ ਹਵਾਲਾ ਪੁੱਛੇ। ਹੁਕਮੇ ਇਮਾਮ ਆਈ ਨਾ ਭੈਣੀ ਬਾਹਰ ਆਈਆਂ ਨਾ ਧੀਆਂ ਬਾਹਰ ਆਈਆਂ, ਕੋਈ ਬਾਹਰ ਨਹੀਂ ਆਇਆ। ਤ੍ਰੀਜੀ ਕਨਾਤ ਨਹੀਂ ਆਖਰੀ ਆਈ, ਭੈਣ ਆ ਕੇ ਖੜੀ ਰਹੀਏ ਮਿੰਬਰ ਹੁਸੈਨ ਦੇ ਕਣਾ ਕਿਵੇਂ ਪੜਾਂ। ਅੱਲਾ ਜਾਣੇ ਭੇਰਾ ਦਾ ਕੁਸਣਾ ਔਖਾ ਆਈ ਜਾਂ ਭੈਣ ਦਾ ਦੇਖਣਾ ਔਖਾ ਆਈ। ਮਕਤਲ ਉਹ ਜਾਏ ਜਿੱਥਾ ਕੁੱਠ ਹੈ ਤੇਰਾ ਜ਼ਰਬਾ ਨਾਲ। ਹੁਣ ਜੰਗਲਾ ਬਣਾ ਛੋੜਾ ਨੇ ਬੰਦ ਹੀ ਗਈ ਹੈ ਜਾ। ਲੇਕਿਨ ਜਿਹੜੀ ਆਮ ਤੌਰ 'ਤੇ ਪੜ੍ਹੀ ਜਾਂਦੀ ਹੈ ਮੈਂ ਕੋਈ ਤਸੱਲੀ ਕੋਈ ਨਹੀਂ, ਮੈਂ ਹਾਲੀ ਹਵਾਲਾ ਕੋ ਲੈਂਦਾ ਬੰਦਾ ਜਿਹੜਾ ਪੜ੍ਹੀਂਦਾ ਪਏ। ਜੋ ਲੱਥਾ ਊਂ ਜਾ ਤੇ ਜਿੱਥਾ ਇਮਾਮ ਜਾਫਰ ਸਾਦਿਕ ਦੇ ਬਾਗ ਤੋਂ ਵਜੋ ਨਾ ਨਹਿਰ ਦੇ ਕਿਨਾਰੇ 'ਤੇ ਮਸਜਿਦ ਇਮਾਮ ਜ਼ਮਾਨਾ ਬਣੀ ਗਈ। ਬਈ ਲੱਥਾ ਉੱਥਾ ਹੈ ਊਂ ਜਾ ਤੇ ਮਕਤਲ ਦੇ ਵਿੱਚ 1070 ਕਦਮ ਦਾ ਫਾਸਲਾ ਹੈ। ਊਂ ਜਾ ਤੂੰ ਉਸਤਾਦ ਮੁਅੱਜ਼ਮ ਦੇ ਲਫ਼ਜ਼ ਹਨ ਮਲਿਕ ਸਾਹਿਬ ਹੋਰਾਂ ਦੇ, ਆਪਣੇ ਇਲਮ ਇਮਾਮਤ ਨਾਲ ਜਾਣਦਾ ਜੋ ਮੇਰੇ ਸਜਦੇ ਦੀ ਜਾਹ ਕਿਹੜੀ ਹੈ। ਹੁਣ ਊਂ ਜਾ ਤੂੰ ਅਤੇ ਊਂ ਜਾ ਤੇ ਕੋਈ ਸੌਖਾ ਨਹੀਂ ਲਿੱਤਾ। ਸਾਕਾ ਤਾਂ ਅਲਾ ਖਦ ਦਿਲ ਐਮਨ ਭਜਦੇ ਘੋੜੇ ਤੂੰ ਸੱਜੇ ਰੁਖਸਾਰ ਦੇ ਬਾਹਰ ਜ਼ਮੀਨ ਦੇ ਲੱਤਾ ਹੈ। ਜਿਹੜੇ ਅੱਗੇ ਲਾਂਦੇ ਲੈ ਹੋਣੇ ਹਨ ਉਹਨਾਂ 'ਚ ਕੋਈ ਕੋਈ ਨਾ ਇਕੱਲਾ ਲੱਥਾ ਹੈ, ਆਪ ਹੀ ਨਹੀਂ ਲੱਥਾ ਨਾ ਨੇ ਦੀ ਉਮਤ ਲਹਾਏ। ਊਂ ਜਾ ਤੂੰ ਟੁਰਨਾ ਸ਼ੁਰੂ ਕੀਤਾ ਸੀ, ਜਿਹੜਾ ਕਦਮ ਵਿਛਾਈਂਦਾ ਆਈ ਨਾ ਵਲਾ ਝੜਦਾ ਆਈ, ਆਪ ਨਾ ਹੀ ਝੜਦਾ ਨਾ ਨੇ ਦੀ ਉਮਤ ਝੜਾ ਦੇਦੀ ਆਈ। ਅੱਲਾ ਜਾਣੇ ਇਹ ਪੰਧ ਜ਼ਹਰਾ ਦੇ ਬਚੜੇ ਕਿਵੇਂ ਕੀਤੇ। ਮਕਤਲ ਦੇ ਪਹੁੰਚਦਾ ਤੱਕ ਇਹਦੇ ਵਿੱਚ ਇੱਕ ਰਿਵਾਇਤ ਇਹ ਵੀ ਲਿਖੀ ਹੋਈ ਹੈ, ਸਾਕਤਾ ਅਲਲ ਅਰਜ਼ ਸਲਾਸਾ ਸਾ ਆਤਿਨ ਮਕਬੂਬਨ ਅਲਾ ਵਜਹਿਲ ਅਰਜ਼ ਮਕਬੂਬਨ ਉਸ ਕੋ ਆਦੇ ਜਿਹੜਾ ਮੂੰਹ ਦੇ ਭਾਰ ਜ਼ਮੀਨ 'ਤੇ ਝੜੇ। 3 ਘੰਟੇ ਮੂੰਹ ਦੇ ਭਾਰ ਜੇਕਰ ਰੋਂਦਾ ਬੈਠਾ ਹੈ ਅਸਰੇ ਆਸ਼ੂਰ ਦੀਗਰ ਦੇ ਵੇਲੇ 61 ਹਿਜਰੀ ਜ਼ਮੀਨ 'ਤੇ ਝੜਨਾ ਹੈ, ਹਰਕਤ ਖਤਮ ਥੀ ਗਈ ਜਾਈ। ਜਿਹੜੇ ਡੇਦੇ ਖੜ੍ਹੇ ਹਨ ਨਾ ਉਹਨਾਂ ਕਿ ਉਸ ਕੋ ਕਿਆ ਮਰੇ ਸੋ ਜਿਹੜਾ ਤੁਹਾਡੇ ਮਾਰਨ ਤੋਂ ਪਹਿਲੇ ਹੀ ਮਰ ਗਈ ਹੈ। ਕਿਉਂ ਉਹਨਾਂ ਕਹਿੰਦਾ ਹੱਲਣ ਚੁੱਲਣ ਜੋ ਕੋਈ ਨਹੀਂ। ਦੂਜਾ ਕਿਹਾ ਮੈਂ ਡੇਦਾ ਵਧਾਮ ਜਿਹੜੇ ਰੰਗ 'ਚ ਅਕਬਰ ਤੋਂ ਵਹਿੰਦਾ ਪੀ ਆਈ ਅਸਾਂ ਕਹੀਂ ਬਚਣਾ ਕੋਈ ਨਹੀਂ। ਲੇਕਿਨ ਵੱਧ ਵੀ ਇਤਨਾ ਜੀ ਪੀ ਹੈ ਇੱਕ ਵੀ ਆ ਸ਼ਾਮੀ ਖੜਾਈ ਵਹਿੰਦੇ ਨਾ ਨੇੜੇ ਇੱਕ ਬੈ ਕੁਆਦੇ ਹਨ ਊਂ ਆਖੇ ਚਲੋ ਪਤਾ ਕਰੇ ਨੇ ਜ਼ਿੰਦਾ ਮਰ ਗਈ ਹੈ। ਗੈਰਤਮੰਦ ਪਿਓ ਦਾ ਗੈਰਤਮੰਦ ਬੇਟਾ ਹੈ। ਮੈਂ ਤੁਹਾਨੂੰ ਤਰੀਕਾ ਦੱਸਿਆ ਨਾ ਹੁਣੇ ਪਤਾ ਲੱਗ ਹੋਇਆ ਸੀ ਕਿਹੜਾ। ਊਂ ਆਖੇ ਘੋੜਾਂ ਦਾ ਰੁੱਖ ਨਾ ਹੀ ਕਰੋ ਨਾ ਜਿਹਦੇ ਜ਼ੈਨਬ ਦੇ ਖੈਮੇ ਹਨ। ਜਿਵੇਂ ਜਾਣਾ ਹੋਇਆ ਆਈ ਆਪਣੀਆਂ ਜ਼ਖਮੀਆਂ ਬਾਹੀ ਨਾਲ ਉੱਠਣ ਲੱਗ ਗਈ ਹੈ। ਆਦਾ ਹਯਾ ਕਰੋ ਹਾਲੇ ਤਾਂ ਮੈਂ ਜੀਦਾ ਹਾਂ ਉਹ ਮੁਹੰਮਦ ਦੀਆਂ ਧੀਆਂ। ਮਰਦਾਂ ਦੀਆਂ ਲੜਾਈਆਂ ਮਰਦਾਂ ਨਾਲ ਹੋਣੀਆਂ, ਉਹ ਤਾਂ ਅਮਨ ਦੀਆਂ ਪੱਲੀਆਂ ਤੇ ਤਤਹੀਰ ਦੀਆਂ ਪਰਦੇਦਾਰ। ਇਹ ਮਕਤਾ ਲਾਈ ਜਿਹੜੀ ਜਾਤ 'ਤੇ ਆਪਣਾ ਹੈ ਊਂ ਇੱਕੋ ਲਫ਼ਜ਼ ਪੜ੍ਹੇ ਊਂ ਆਖਿਆ 61 ਹਿਜਰੀ ਬੇਣੀ ਦੇ ਸਾਹਮਣੇ ਕੁਛ ਵੰਜਣ ਵਾਲਾ ਹੁਸੈਨ ਜਦਾਈ ਜੁਮੇ ਦੀ ਰਾਤ ਸੀ ਵੇਂਦੀ ਅਮੜੀ ਮਕਤਲ ਤੇ ਮਿਲੇ ਤੇ ਦਰਮਿਆਨਾ ਦੀ ਤੇ ਵੈਂਦੀ ਹੈ। ਜਿਲੇ ਮਕਤਲ ਆਉਂਦੀ ਹੈ ਆਦੀ ਮੈਦਾਨ ਲਾਈ ਆ ਜਾਈ ਜਿੱਥਾ ਤੇਰਾ ਜ਼ਰਬਾ ਨਾਲ ਕੁਛ ਮੈਂ ਲੂਣ ਮਿਰਚਾਂ ਤੇ ਵੀ ਸਾਲਾ ਜੋ ਨਹੀਂ ਰਲਾਵਣਾ। ਮੈਂ ਉਹ ਕੁਝ ਪੜ੍ਹਨਾ ਹੈ ਜਿਹੜਾ ਰਿਵਾਇਤ
ਰੋ ਰੋ ਕੇ ਆਦੀ ਜਾਈ ਜਿੱਥਾਂ ਜ਼ਰਬਾਂ ਲੱਗਦੀਆਂ ਰਹੀਆਂ ਮੇਰੀਆਂ ਦਹੀਆਂ ਦੇ ਦੀਆਂ ਜਿਹੜਾ ਜ਼ਰਬਾਂ ਵਧਾ ਮਰੇਦਾ ਆਈ ਉਹਦਾ ਹੱਥ ਨੱਪਣ ਵਾਲਾ ਕੋਈ ਨਹੀਂ ਵਧਾ ਆਖੜ ਦੀਏ ਊਂ ਜਾ ਤੇ ਜਿੱਦਾਂ ਤਿਲੈ ਜ਼ੈਨ ਵੀ ਆਏ ਆਦੀ ਮੇਰਾ ਅੱਲਾ ਇਹ ਜਾਈ ਜਿੱਦਾਂ ਮੇਰੀਆਂ ਧੀਆਂ ਦੇ ਧੀਆਂ ਰਹੀਆਂ ਆਖਿਰ ਤੇ ਆ ਕੇ ਬਚੜੇ ਦੇ ਕੋਲੋਂ ਆਉਂਦੀਏ ਵੱਡਾ ਕੋਈ ਮਸਾਹਿਬ ਦਾ ਪਹਾੜ ਆਈ ਜਿੱਦਾਂ ਪੂਰਾ ਮਜਮਾ ਢਾਈ ਮਾਰ ਕੇ ਰੁਣਾ ਬਚੜੇ ਦੇ ਕੋਲੋਂ ਆ ਕੇ ਆਦੀਏ ਉਹ ਮੇਰਾ ਮਜ਼ਲੂਮ ਬਚੜਾ ਮੇਰਾ ਗਰੀਬ ਬਚੜਾ ਮੇਰਾ ਅੱਲਾ ਰਾਜ਼ੀ ਬਚੜਾ ਤੇਰਾਂ ਜ਼ਰਬਾਂ ਜੋ ਲੱਗਦੀਆਂ ਪਈਆਂ ਉਹਨਾਂ ਕੋ ਨਾ ਵੀ ਦੱਸਾਂ ਮੇਰੀ ਮਾਂ ਜ਼ਹਰਾ ਹੈ ਉਹਨਾਂ ਗੁਨਾਹ ਵੀ ਨਾ ਸਮਝੀ ਬਾਜ਼ਾਰਾ ਜਿਹਦਾ ਈਸਾਈਆਂ ਹਯਾ ਕੀਤਾ ਆਦੇ ਅੰਮਾ ਕੋਈ ਪੱਥਰ ਮਰੇਦਾ ਈ ਕੋਈ ਤੀਰ ਮਰੇਦਾ ਜੇ ਕੋਈ ਕਾਈ ਸ਼ਾਇ ਨਹੀਂ ਲੱਭਦੀ ਉਹ ਤੱਤੀ ਰੇਤ ਭੁਗੇਦਾ ਮੈਂ ਆਦਮ ਸੁਜਾਣ ਕੇ ਮਾਰੋ ਮੇਰੀ ਮਾਂ ਬਤੂਲੇ ਮੇਰਾ ਨਾਨਾ ਦਰੋਦ ਸਾਰੇ ਸਹਿਬਾਨ ਬਾਬਾ ਸਾਹਿਬ ਬੁਲੰਦ ਬੜੋ ਅੱਲਾਹੁਮਾ ਸੱਲ ਅਲਾ ਮੁਹੰਮਦ।